ਸਤਿ ਸ਼੍ਰੀ ਅਕਾਲ ਜੀ, ਪੰਜਾਬ ਬੋਲਦਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਅਮਨਦੀਪ ਸਿੰਘ ਸਵਾਗਤ ਕਰਦਾ। ਦੋਸਤੋ, ਦੇਸ਼ ਨੇ ਹੀ ਪੰਜਾਬ ਦੇ ਵਿੱਚ ਵੀ ਇੱਕ ਵੱਡੀ ਸਮੱਸਿਆ ਬਣੇ ਹੋਏ ਨੇ, ਇਹ ਅਵਾਰਾ ਜਾਨਵਰ। ਅਵਾਰਾ ਜਾਨਵਰਾਂ ਨੇ ਪੰਜਾਬ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਾਇਆ ਹੋਇਆ ਹੈ। ਸੜਕਾਂ ਦੇ ਉੱਤੇ ਅਵਾਰਾ ਜਾਨਵਰ ਮੌਤ ਬਣ ਕੇ ਘੁੰਮਦੇ ਨੇ, ਦਿਨ ਸਵੇਰ ਰਾਤ ਦੁਪਹਿਰ ਹਰ ਸਮੇਂ ਸੜਕਾਂ ਦੇ ਉੱਤੇ ਅਵਾਰਾ ਜਾਨਵਰਾਂ ਦੀ ਦਹਿਸ਼ਤ ਦੇਖਣ ਨੂੰ ਮਿਲਦੀ ਹੈ। ਕਿੰਨੀਆਂ ਹੀ ਐਕਸੀਡੈਂਟ ਘਟਨਾਵਾਂ ਦੇ ਕਾਰਨ ਮੌਤਾਂ ਹੋ ਰਹੀਆਂ ਨੇ, ਪਰ ਬਾਵਜੂਦ ਇਸ ਦੇ ਸਰਕਾਰਾਂ ਦੇ ਵੱਲੋਂ ਕੀ ਕੁਝ ਕੀਤਾ ਜਾ ਰਿਹਾ? ਇਕੱਲੀਆਂ ਸੜਕਾਂ ਹੀ ਨਹੀਂ, ਲੋਕਾਂ ਦੇ ਘਰਾਂ ਦੇ ਵਿੱਚ, ਪਿੰਡਾਂ ਸ਼ਹਿਰਾਂ ਦੀਆਂ ਗਲੀਆਂ ਮੁਹੱਲਿਆਂ ਸੜਕਾਂ ਦੇ ਵਿੱਚ ਚੁਰਾਹਿਆਂ ਦੇ ਵਿੱਚ ਵੀ ਅਵਾਰਾ ਜਾਨਵਰ ਇੱਕ ਵੱਡੀ ਸਮੱਸਿਆ ਬਣੇ ਹੋਏ ਨੇ। ਅਤੇ ਇਕੱਲੇ ਇਹ ਥਾਵਾਂ ਹੀ ਨਹੀਂ, ਖੇਤਾਂ ਦੇ ਵਿੱਚ ਵੀ ਕਿਸਾਨਾਂ ਦੀਆਂ ਫਸਲਾਂ ਦਾ ਨੁਕਸਾਨ ਕੀਤਾ ਜਾਂਦਾ ਹੈ ਇਹਨਾਂ ਅਵਾਰਾ ਜਾਨਵਰਾਂ ਦੇ ਵੱਲੋਂ। ਕੁਝ ਤਸਵੀਰਾਂ ਪਹਿਲਾਂ, ਸਭ ਤੋਂ ਪਹਿਲਾਂ ਤੁਹਾਨੂੰ ਕੁਝ ਤਸਵੀਰਾਂ ਦਿਖਾਉਂਦੇ ਨੇ ਕਿ ਕਿਸ ਤਰ੍ਹਾਂ ਅਵਾਰਾ ਜਾਨਵਰਾਂ ਨੇ ਪੰਜਾਬ ਦੇ ਵਿੱਚ ਦਹਿਸ਼ਤ ਮਚਾਈ ਹੋਈ ਹੈ। ਇਹ ਤਸਵੀਰਾਂ ਦੇਖੋ, ਉਸ ਤੋਂ ਬਾਅਦ ਗੱਲ ਕਰਦੇ ਹਾਂ। ਤਾਂ ਦੇਖਿਆ ਤੁਸੀਂ ਕਿ ਨਾ ਅਵਾਰਾ ਜਾਨਵਰਾਂ ਦੇ ਵੱਲੋਂ ਕਿੰਨੀ ਦਹਿਸ਼ਤ ਮਚਾਈ ਹੋਈ ਹੈ। ਕਿਤੇ ਮੌਤ ਹੁੰਦੀ ਹੈ, ਇਹ ਅਵਾਰਾ ਜਾਨਵਰ ਜਦੋਂ ਸੜਕ ਦੇ ਉੱਤੇ ਸਾਹਮਣੇ ਆ ਜਾਂਦੇ ਨੇ ਤਾਂ ਕਿਸੇ ਪੁਲਿਸ ਮੁਲਾਜ਼ਮ ਦੇ ਨਾਲ ਟੱਕਰ ਮਾਰ ਦਿੱਤੀ ਜਾਂਦੀ ਹੈ, ਤਾਂ ਉਸਦੀ ਜਿਹੜੀ ਮੌਤ ਹੋ ਜਾਂਦੀ ਹੈ। ਕਿਤੇ ਫਸਲਾਂ ਖਰਾਬ ਕੀਤੀਆਂ ਜਾਂਦੀਆਂ ਨੇ। ਅਤੇ ਅੱਜ ਇਸ ਗੰਭੀਰ ਜਿਹੜੀ ਸੰਕਟ ਹੀ ਕਿਹਾ ਜਾ ਸਕਦਾ ਹੈ ਦੇ ਬਾਰੇ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਅਤੇ ਜਾਣਦੇ ਹਾਂ ਕਿ ਇਸ ਸਮੱਸਿਆ ਨੂੰ ਲੈ ਕੇ ਲੋਕ ਕੀ ਸੋਚਦੇ ਨੇ ਅਤੇ ਕਿਸ ਤਰ੍ਹਾਂ ਦੇ ਹੱਲ ਹੋਣੇ ਚਾਹੀਦੇ ਨੇ ਅਤੇ ਨਾਲ ਦੀ ਨਾਲ ਪ੍ਰਸ਼ਾਸਨ ਦੇ ਵੱਲੋਂ ਕਿਸ ਤਰ੍ਹਾਂ ਦੇ ਹੱਲ ਕੀਤੇ ਜਾ ਰਹੇ ਨੇ। ਅਤੇ ਆਓ ਚੱਲਦੇ ਹਾਂ ਲੋਕਾਂ ਦੇ ਕੋਲ। ਲਗਾਤਾਰ ਸੜਕਾਂ ਦੇ ਉੱਤੇ ਅਵਾਰਾ ਜਾਨਵਰ ਮੌਤ ਬਣ ਕੇ ਘੁੰਮ ਰਹੇ ਨੇ ਅਤੇ ਇਹ ਮੌਤ ਲਗਾਤਾਰ ਕਿੰਨੀਆਂ ਹੀ ਜਾਨਾਂ ਲੈ ਚੁੱਕੀ ਹੈ। ਅਵਾਰਾ ਜਾਨਵਰਾਂ ਦੇ ਕਰਕੇ ਸੜਕਾਂ ਦੇ ਉੱਤੇ ਜਿਹੜੇ ਡਰਾਈਵਰ ਵੀਰ ਨੇ ਉਹ ਗੱਡੀ ਚਲਾਉਂਦੇ ਨੇ, ਦਿਨ ਰਾਤ ਗੱਡੀ ਚਲਾਉਂਦੇ ਨੇ ਅਤੇ ਜਦੋਂ ਇਹ ਅਵਾਰਾ ਜਾਨਵਰ ਇੱਕੋ ਦਮ ਸੜਕ ਦੇ ਉੱਤੇ ਆਉਂਦੇ ਨੇ ਤਾਂ ਉਹਨਾਂ ਦੇ ਲਈ ਇੱਕ ਵੱਡੀ ਮੁਸੀਬਤ ਬਣ ਜਾਂਦੀ ਹੈ। ਹਾਲਾਂਕਿ ਇਹਨਾਂ ਜਾਨਵਰਾਂ ਦੇ ਕਰਕੇ ਕਿੰਨੀਆਂ ਹੀ ਮੌਤਾਂ ਹੋ ਚੁੱਕੀਆਂ ਨੇ। ਜਾਨਵਰ ਲਗਾਤਾਰ ਲੋਕਾਂ ਦੇ ਲਈ, ਡਰਾਈਵਰਾਂ ਦੇ ਲਈ, ਹਰ ਵਰਗ ਦੇ ਲਈ ਇੱਕ ਮੁਸੀਬਤ ਬਣੇ ਹੋਏ ਨੇ। ਕੁਝ ਡਰਾਈਵਰ ਵੀਰ ਸਾਡੇ ਨਾਲ ਹੈਗੇ ਨੇ, ਗੱਲਬਾਤ ਕਰਦੇ ਹਾਂ ਕਿ ਕਿੰਨੀਆਂ ਕੁ ਦਿੱਕਤਾਂ ਆਉਂਦੀਆਂ ਨੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਤੁਹਾਡਾ? ਸਾਜਨ ਭਾਅ ਜੀ। ਅੱਛਾ ਸਾਜਨ, ਜਿਵੇਂ ਡਰਾਈਵਰੀ ਕਰਦੇ ਹੈਗੇ ਤੁਸੀਂ, ਪਹਿਲਾਂ ਤਾਂ ਕਹਿੰਦੇ ਨੇ ਕਿ ਡਰਾਈਵਰੀ ਇੱਕ ਜਿਹੜਾ ਪੇਸ਼ਾ ਬੜਾ, ਕਿਉਂਕਿ ਬੜੀ ਗੰਭੀਰਤਾ ਦੇ ਨਾਲ ਅਤੇ ਸੋਚ ਸਮਝ ਕੇ ਗੱਡੀ ਚਲਾਉਣੀ ਪੈਂਦੀ ਹੈ, ਅਤੇ ਇੱਕੋ ਦਮ ਜਦੋਂ ਰਾਤ ਜਾਂ ਦਿਨ ਵੇਲੇ ਜਾਨਵਰ ਸਾਹਮਣੇ ਆਉਂਦੇ ਨੇ ਤਾਂ ਸਥਿਤੀ ਕਿੰਨੀ ਹੁੰਦੀ ਹੈ, ਕਿੰਨੀ ਦਿੱਕਤ ਆਉਂਦੀ ਹੈ? ਭਾਅ ਜੀ ਦੇਖੋ, ਹੁਣ ਮੇਨ ਹਾਈਵੇ 'ਤੇ ਸਟਰੀਟ ਲਾਈਟਾਂ ਨਹੀਂ ਹੈਗੀਆਂ, ਅਵਾਰਾ ਪਸ਼ੂ ਰੋਡ 'ਤੇ ਬੈਠੇ ਰਹਿੰਦੇ ਆ, ਉਹ ਦੇਖਦੇ ਨਹੀਂ ਹੈਗੇ। ਇੱਕੋ ਦਮ ਬ੍ਰੇਕ ਮਾਰੀ ਅਤੇ ਐਕਸੀਡੈਂਟ ਹੁੰਦਾ, ਆਪ ਹੀ ਮਰਦੇ, ਦੂਜੇ ਇਸ ਵਿੱਚ ਸਵਾਰੀ ਹੁੰਦੀ ਉਹ ਵੀ ਮਰਦੀ ਹੈ, ਅਤੇ ਪਸ਼ੂ ਨੂੰ ਵੀ ਨੁਕਸਾਨ ਆ ਜਿਹੜੇ ਰੋਡ 'ਤੇ ਆਉਂਦੇ ਆ ਅਵਾਰਾ ਪਸ਼ੂ। ਇਹਨਾਂ ਨੂੰ ਜ਼ਿਆਦਾ ਕੁਛ ਕਰੋ, ਇਹਨਾਂ ਦਾ ਇਲਾਜ ਨਹੀਂ, ਗੱਡੀਆਂ ਦਾ ਨੁਕਸਾਨ ਬਹੁਤ ਹੈ ਭਾਅ ਜੀ ਇਹਦਾ, ਪਰ ਪਬਲਿਕ ਨੂੰ ਨੁਕਸਾਨ ਆ, ਐਕਸੀਡੈਂਟ ਬਹੁਤ ਹੁੰਦੇ ਆ। ਜ਼ਿੰਮੇਵਾਰ ਕੌਣ ਹੈਗਾ? ਹਾਲਾਂਕਿ ਕਿਹਾ ਜਾਂਦਾ ਹੈ ਕਿ ਗਊ ਸੈਸ ਦਿੱਤਾ ਜਾਂਦਾ ਹੈ, ਗਊਆਂ ਦੀ ਦੇਖਭਾਲ ਦੇ ਲਈ ਕਦਮ ਚੁੱਕਣ ਦੀ ਗੱਲ ਵੀ ਸਰਕਾਰ ਕਰਦੀ ਹੈ, ਪਰ ਤੁਹਾਨੂੰ ਲੱਗਦਾ ਕਿ ਸਰਕਾਰ ਕੋਈ ਕਦਮ ਚੁੱਕਦੀ ਹੈ? ਜਾਂ ਜਿੰਨੇ ਵੀ ਕਮੇਟੀ ਹੈ, ਦਿਖਾ ਦਿਓ ਮੈਨੂੰ ਇੱਥੇ 100 ਹੁਣ ਹੀ ਦਿਖਾ ਦੂੰਗਾ ਮੈਂ ਤੁਹਾਨੂੰ, ਘੰਟੇ ਬਾਅਦ ਆ ਜਾਓ ਰੋਡ 'ਤੇ। 50 ਪਸ਼ੂ ਤੋਂ ਘੱਟੋ ਘੱਟ ਹੋਊਗੇ ਜਿਹੜੇ ਰੋਡ ਦੇ ਗੱਬੇ ਬੈਠੇ ਹੋਊਗੇ, ਕੋਈ ਪ੍ਰਸ਼ਾਸਨ ਨਹੀਂ ਆ ਕੇ ਦੇਖੂਗਾ, ਕੋਈ ਕੁਛ ਨਹੀਂ, ਕਿਸੇ ਨੇ ਉਠਾ ਲੈਣਾ ਨਹੀਂ, ਕੋਈ ਆਪਾਂ ਉਠਾ ਦੇ ਨਹੀਂ, ਕਿਸੇ ਨੇ ਉਠਾਉਣਾ ਨਹੀਂ, ਕੋਈ ਵੀ ਬੰਦਾ ਰਿਹਾ ਦੇਖਦੇ ਨਹੀਂ ਪਿਆ ਪਸ਼ੂ ਵਾਲਿਆਂ ਨੂੰ ਕੀ ਹੋ ਰਿਹਾ ਕੀ ਨਹੀਂ, ਐਕਸੀਡੈਂਟ ਹੋ ਰਿਹਾ ਰੋਜ਼, ਕੋਈ ਚੱਕਰ ਨਹੀਂ ਹੈਗਾ, ਐਕਸੀਡੈਂਟ ਮਤਲਬ ਕੋਈ ਦੇਖਦੇ ਨਹੀਂ ਭਾਅ ਜੀ ਇਹਨਾਂ ਨੂੰ, ਕੋਈ ਆ ਕਮੇਟੀ ਕਮੂਟੀ ਵਾਲੇ ਆ ਗਏ ਨਹੀਂ, ਕੋਈ ਨਹੀਂ ਦੇਖ ਰਿਹਾ ਇਹਨਾਂ ਪਸ਼ੂ। ਗੱਡੀ ਚਲਾਉਂਦੇ ਹੈਗੇ ਕਈ ਵਾਰ ਜਦੋਂ ਰਸਤੇ ਦੇ ਵਿੱਚ ਇੱਕੋ ਦਮ ਆ ਜਾਂਦੇ ਨਾ ਕਿ ਤਾਂ ਫਿਰ ਸਥਿਤੀ ਕੀ ਬਣਦੀ ਹੈ, ਕਿਸ ਤਰ੍ਹਾਂ ਐਮਰਜੈਂਸੀ ਬ੍ਰੇਕਾਂ ਮਾਰਨੀ ਪੈਂਦੀ ਹੈ? ਆਪ ਤਾਂ ਮਰਨਾ ਭਾਅ ਜੀ, ਪਿੱਛੇ ਕੋਈ ਆਉਂਦਾ ਹੁੰਦਾ ਸਾਡਾ ਉਹ ਵੀ ਵਿਚਾਰਾ ਵਿੱਚ ਵੱਜਦਾ ਆ ਗਿਆ, ਸਿਰਫ ਇੱਕ ਸਿਰ ਅਵਾਰਾ ਪਸ਼ੂਆਂ ਕਰਕੇ ਜਿਹੜੇ ਰੋਡ 'ਤੇ ਬੈਠੇ ਹੁੰਦੇ ਆ। ਅੱਛਾ, ਮੰਗ ਕੀ ਹੈਗੀ ਹੈ? ਕਿਉਂਕਿ ਸਰਕਾਰ ਤਾਂ ਕਹਿੰਦੀ ਹੈ ਕਿ ਪ੍ਰਬੰਧ ਕੀਤੇ ਜਾਣਗੇ, ਵੱਖ ਵੱਖ ਕਹਿ ਰਹੀ ਹੈ ਕਿ ਇਸ ਤਰ੍ਹਾਂ ਕੀਤਾ, ਤੁਹਾਨੂੰ ਲੱਗਦਾ ਕਿ ਦੇਸ਼ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕੋਈ ਨੀਤੀ ਹੈਗੀ ਹੈ? ਸਰਕਾਰ ਕਹਿੰਦੀ ਹੁੰਦੀ ਹੈ ਭਾਅ ਜੀ, ਸਰਕਾਰ ਕਿਤੇ ਹੁਣ ਖੁਦ ਦੇਖ ਲਓ ਭਾਅ ਜੀ, ਇੰਨੇ ਪਸ਼ੂ ਅਵਾਰਾ, ਕਿਤੇ ਆਇਆ ਇਹਨਾਂ ਦਾ ਪਸ਼ੂ ਪਾਲਣ ਦਾ ਕੁਛ ਇਹਦੇ ਨਹੀਂ ਹੈ, ਜਿਹੜੇ ਗਊਸ਼ਾਲਾ ਦੇ ਵਿੱਚ ਉਹ ਹੀ ਹੈ, ਅਵਾਰਾ ਪਸ਼ੂ ਨੂੰ ਕੋਈ ਨਹੀਂ ਛੇੜਦਾ ਪਿਆ, ਉੱਥੇ ਰੋਡ 'ਤੇ ਬੈਠੇ ਰਹੇ, ਕੋਈ ਨਹੀਂ ਦੇਖੂਗਾ ਇਹਨਾਂ ਨੂੰ ਆ ਕੇ। ਜੀ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਤੁਹਾਡਾ? ਪ੍ਰੀਤਮ ਸਿੰਘ। ਅੱਛਾ ਪ੍ਰੀਤਮ, ਜਿਵੇਂ ਗੱਡੀ ਚਲਾਉਂਦੇ ਹੈਗੇ ਆ, ਕਾਫੀ ਗੰਭੀਰਤਾ ਦੇ ਨਾਲ ਚਲਾਉਣੀ ਪੈਂਦੀ ਹੈਗੀ ਹੈ, ਅਤੇ ਜਦੋਂ ਜਾਨਵਰ ਆਉਂਦੇ ਨੇ ਤਾਂ ਸਥਿਤੀ ਕੀ ਬਣਦੀ ਹੈ ਫਿਰ, ਕੀ ਕਿਸ ਤਰ੍ਹਾਂ ਸਾਂਭਦੇ ਹੋ ਗੱਡੀ ਨੂੰ? ਸਰ ਬੜੀ ਔਖੀ ਕੰਟਰੋਲ ਕਰਨੀ ਪੈਂਦੀ ਹੈ ਸਰ, ਵਿੱਚ ਸਵਾਰੀ ਬੈਠੀ ਆ ਉਹਨੂੰ ਵੀ ਦੇਖਣਾ ਪੈਂਦਾ ਜੀ, ਵੀ ਜ਼ਿਆਦਾ ਤੇਜ਼ ਬ੍ਰੇਕ ਮਾਰਦੇ ਹਾਂ, ਅਤੇ ਸਾਡੇ ਤੋਂ ਪਿੱਛੇ ਆ ਜਿਹੜਾ ਉਹਨੂੰ ਵੀ ਦੇਖਣਾ ਪੈਂਦਾ ਵੀ ਅਸੀਂ ਬ੍ਰੇਕ ਮਾਰਤੀ ਕਿਤੇ ਉਹ ਨਾ ਠੋਕ ਦੇ ਪਿੱਛੇ ਲਿਆ ਕੇ, ਠੀਕ ਆ, ਜਾਨਵਰ ਨੂੰ ਵੀ ਬਚਾਉਣਾ ਜੀ, ਕਿਉਂਕਿ ਉਹਦੇ 'ਚ ਬਚ ਕੇ ਗੱਡੀ ਦਾ ਨੁਕਸਾਨ ਹੋਏਗਾ ਜੀ।
ਜਾਨਵਰ ਦਾ ਵੀ ਹੋਵੇਗਾ, ਠੀਕ ਹੈ, ਅਤੇ ਜਾਨਵਰ ਦਾ ਵੀ ਹੋਵੇਗਾ, ਦੋਨਾਂ ਨੂੰ ਦੇਖਣਾ ਪੈਂਦਾ ਜੀ, ਬਚਾਉਣਾ ਪੈਂਦਾ। ਪਰ ਕਈ ਵਾਰ ਨਹੀਂ ਇਹੋ ਜਿਹੀ ਸਥਿਤੀ ਹੁੰਦੀ ਵੀ ਨਹੀਂ ਕੰਟਰੋਲ ਹੁੰਦਾ, ਉਹ ਬਲੈਕ ਬਲੈਕ ਕਾਲੇ ਕਾਲੇ ਜਿਹੜੇ ਉਹ ਦਿਖਦੇ ਨੇ ਅਚਾਨਕ ਇੱਕਦਮ ਸਾਹਮਣੇ ਆਉਂਦੇ ਜਦੋਂ ਉਦੋਂ ਹੀ ਪਤਾ ਲੱਗਦਾ, ਬੜਾ ਦਿੱਕਤ ਹੈ, ਬਹੁਤ ਔਖਾ ਹੈ ਜੀ। ਅੱਛਾ, ਇਹ ਵੀ ਕਿਹਾ ਜਾਂਦਾ ਹੈ ਕਿ ਗਊਸ਼ਾਲਾ ਵਾਲੇ ਜਿਹੜੇ ਹੈਗੇ ਨੇ ਉਹਨਾਂ ਦੇ ਵੱਲੋਂ ਪ੍ਰਬੰਧ ਕੀਤੇ ਜਾਂਦੇ ਨੇ, ਤੁਹਾਨੂੰ ਲੱਗਦਾ ਕਿ ਗਊਸ਼ਾਲਾ ਵਾਲੇ ਪ੍ਰਬੰਧ ਕਰਦੇ ਨੇ ਜਾਂ ਜਾਨਵਰ ਜਿਹੜੇ ਅਵਾਰਾ ਘੁੰਮਦੇ ਨੇ ਉਹਨਾਂ ਨੂੰ ਸੰਭਾਲਦੇ ਨੇ? ਨਹੀਂ, ਕੁਛ ਨਹੀਂ ਲੱਗਦਾ ਸਰ, ਸਵੇਰੇ ਸ਼ਾਮ ਤਾਂ ਇੱਥੇ ਦੇਖਦੇ ਹਾਂ ਬਹੁਤ ਜ਼ਿਆਦਾ ਮਤਲਬ। ਅੱਛਾ, ਤੁਹਾਨੂੰ ਲੱਗਦਾ ਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਜਾਨਵਰ ਸਿਰਫ ਪੰਜਾਬ ਦੇ ਹੀ ਜਿਹੜੇ ਹੈਗੇ ਨੇ ਜਾਂ ਫਿਰ ਹੋਰ ਦੂਜੀਆਂ ਜਿਹੜੀਆਂ ਸਟੇਟਸ ਨੇ ਦੂਜੇ ਸੂਬਿਆਂ ਤੋਂ ਪੰਜਾਬ ਦੇ ਵਿੱਚ ਛੱਡੇ ਜਾ ਰਹੇ ਨੇ ਜਾਨਵਰ? ਇਹ ਤਾਂ ਨਹੀਂ ਕੁਛ ਕਹਿ ਸਕਦੇ ਵੀ ਕਿੱਥੋਂ ਛੱਡੇ ਜਾਂਦੇ ਕਿੱਥੋਂ ਨਹੀਂ ਛੱਡੇ ਜਾਂਦੇ ਜੀ, ਬਟ ਜਿਹੜੀ ਸਾਨੂੰ ਦਿੱਕਤ ਆਉਂਦੀ ਹੈ ਮਤਲਬ ਰੋਡ 'ਤੇ ਸਵੇਰੇ ਸ਼ਾਮ ਬਹੁਤ ਜ਼ਿਆਦਾ ਹੁੰਦੀ ਜੀ, ਰਾਤ ਨੂੰ ਰਾਤ ਵੇਲੇ ਵੀ ਔਰ ਬੈਠਦੇ ਵੀ ਗੱਭੇ ਆ ਰੋਡ 'ਤੇ ਜੀ। ਅੱਛਾ, ਕਦੀ ਗੱਲਬਾਤ ਕੀਤੀ ਹੈ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਦੇ ਨਾਲ ਜਾਂ ਗਊਸ਼ਾਲਾ ਵਾਲਿਆਂ ਦੇ ਨਾਲ ਵੀ ਇਹਨਾਂ ਦਾ ਪ੍ਰਬੰਧ ਕੀਤਾ ਜਾਵੇ? ਨਹੀਂ ਸਰ, ਕੋਈ ਗੱਲ ਨਹੀਂ ਕੀਤੀ ਹਜੇ ਤੱਕ ਜੀ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ? ਪਰਮਜੀਤ ਸਿੰਘ ਜੀ। ਅੱਛਾ ਪਰਮ ਜੀ, ਜਿਵੇਂ ਗੱਲਬਾਤ ਕਰਦੇ ਹਾਂ ਅਸੀਂ ਅਕਸਰ ਦੇਖਦੇ ਹਾਂ ਜਦੋਂ ਸੜਕਾਂ ਦੇ ਉੱਤੇ ਆਉਣਾ ਜਾਣਾ ਹੁੰਦਾ ਤਾਂ ਵੱਡੀ ਗਿਣਤੀ ਦੇ ਵਿੱਚ ਅਵਾਰਾ ਜਾਨਵਰ ਹੁੰਦੇ ਨੇ ਇਕੱਠੇ, ਕਈ ਤਾਂ ਝੁੰਡਾਂ ਦੇ ਝੁੰਡ ਹੁੰਦੇ ਨੇ, 50-100 ਤੱਕ ਝੁੰਡ ਇਕੱਠੇ ਹੋਏ ਹੁੰਦੇ ਨੇ, ਉਦੋਂ ਫਿਰ ਗੱਡੀ ਚਲਾਉਣ ਦੇ ਵਿੱਚ ਕੀ ਦਿੱਕਤ ਆਉਂਦੀ ਹੈ? ਐਮਰਜੈਂਸੀ ਬ੍ਰੇਕ ਲਾਉਣੀ ਪੈਂਦੀ ਹੈ ਜੀ, ਫਿਰ ਬ੍ਰੇਕ ਲਾਉਂਦੇ ਤਾਂ ਪਿੱਛੇ ਤਾਂ ਫਿਰ ਕੋਈ ਗੱਡੀਆਂ ਆ ਕੇ ਠੁੱਕਦੀਆਂ ਨੇ ਆਪਸ ਵਿੱਚ, ਨੁਕਸਾਨ ਸਾਡਾ ਵੀ ਹੁੰਦਾ, ਪਿੱਛੇ ਵਾਲੀਆਂ ਗੱਡੀਆਂ ਦਾ ਵੀ ਹੁੰਦਾ। ਹੋਇਆ ਕਦੀ ਤੁਹਾਡੇ ਨਾਲ ਇਸ ਤਰ੍ਹਾਂ ਵੀ ਇੱਕੋ ਦਮ ਆ ਜਾਵੇ ਜਾਨਵਰ? ਅਸੀਂ ਸਾਡੇ ਨਾਲ ਤਾਂ ਨਹੀਂ, ਮੇਰੇ ਨਾਲ ਤਾਂ ਨਹੀਂ ਕਦੇ ਹੋਇਆ, ਲੇਕਿਨ ਬਹੁਤ ਲੋਕ ਦੇਖਦੇ ਹਾਂ, ਬਹੁਤ ਲੋਕਾਂ ਦੇ ਨਾਲ ਹੋਇਆ, ਕਾਫੀ ਲੋਕਾਂ ਦੇ ਨਾਲ ਹੋਇਆ ਇੱਦਾਂ ਦਾ। ਫਿਰ ਥਾਣਿਆਂ ਤੱਕ ਗੱਲ ਪਹੁੰਚਦੇ, ਨਾ ਪ੍ਰਸ਼ਾਸਨ ਸੁਣਦਾ ਕੋਈ ਗੱਲ, ਥਾਣੇ ਵਾਲੇ ਜਾਣੀ ਕਿ ਇੱਕ ਦੂਜੇ ਦਾ ਸਾਰਾ ਠੁੱਕੀ ਜਾਂਦੇ ਨੇ ਵਿੱਚ। ਬੰਦਾ ਜਿਹੜਾ ਬੜਾ ਹੈ ਉਹੀ ਸੋਚਦਾ ਵੀ ਹਾਂ ਮੈਨੂੰ ਆਉਣ ਦੇ ਪੈਸੇ ਜਿਹੜੇ ਆਉਂਦੇ ਨੇ, ਜਿਹੜਾ ਛੋਟਾ ਬੰਦਾ ਉਹਦਾ ਵਿਚਾਰਾ ਨੁਕਸਾਨ ਹੋ ਜਾਂਦਾ, ਉਹ ਮਾਰਿਆ ਜਾਂਦਾ। ਗਲਤੀ ਸਾਰੀ ਪ੍ਰਸ਼ਾਸਨ ਦੀ ਹੈ, ਇੱਦਾਂ ਅਵਾਰਾ ਪਸ਼ੂ ਫਿਰਦੇ ਰਹਿੰਦੇ ਨੇ, ਗੱਬੇ ਬੈਠਾ ਕੋਈ ਪਸ਼ੂ, ਬ੍ਰੇਕ ਤਾਂ ਮਾਰਨੀ ਪੈਂਦੀ ਆ, ਨਾਲੇ ਪਸ਼ੂ ਦਾ ਨੁਕਸਾਨ ਹੁੰਦਾ, ਨਾਲੇ ਸਾਡੀ ਗੱਡੀ ਦਾ ਨੁਕਸਾਨ ਹੁੰਦਾ, ਪਿੱਛੇ 2-4 ਗੱਡੀਆਂ ਹੋਰ ਲੱਗਦੀਆਂ ਆ ਕੇ। ਫਿਰ ਜਦੋਂ ਥਾਣੇ 'ਚ ਕੰਪਲੇਂਟ ਜਾਂਦੀ ਆ ਫਿਰ ਕਹਿੰਦੇ ਨੇ ਨੁਕਸਾਨ ਤੁਹਾਡਾ ਹੈ, ਤੁਸੀਂ ਬ੍ਰੇਕ ਲਾਈ ਆ, ਅਸੀਂ ਤਾਂ ਬ੍ਰੇਕ ਲਾਉਣੀ ਆ ਤਾਂ ਮੂਹਰੇ ਗੱਡੀ ਖੜੀ ਆ। ਤੁਹਾਨੂੰ ਲੱਗਦਾ ਕਿ ਸਰਕਾਰ ਜਿਹੜੇ ਦਾਅਵੇ ਕਰਦੀ ਹੈ ਕਿ ਅਵਾਰਾ ਪਸ਼ੂਆਂ ਦੇ ਲਈ ਇਹ ਫੈਸਿਲਿਟੀਆਂ ਨੇ, ਗਊ ਸੈਸ ਲੋਕਾਂ ਤੋਂ ਲਿਆ ਜਾਂਦਾ, ਵੱਡੀ ਗਿਣਤੀ ਦੇ ਵਿੱਚ ਗਊ ਸੈਸ ਇਕੱਠਾ ਹੁੰਦਾ ਸਰਕਾਰ ਦੇ ਖਜ਼ਾਨੇ ਦੇ ਵਿੱਚ, ਲੱਗਦਾ ਕਿ ਖਜ਼ਾਨੇ ਦਾ ਉਹ ਗਊ ਸੈਸ ਗਊਆਂ ਦੀ ਜਾਂ ਹੋਰ ਜਿਹੜੇ ਅਵਾਰਾ ਜਾਨਵਰ ਹੈਗੇ ਨੇ ਉਹਨਾਂ ਦੀ ਦੇਖਭਾਲ ਦੇ ਵਿੱਚ ਲਗਾਇਆ ਜਾਂਦਾ? ਨਹੀਂ, ਇੱਦਾਂ ਦਾ ਕੁਛ ਨਹੀਂ ਹੈਗਾ। ਉਹ ਕੀ ਕਰਦੇ ਨੇ, ਸ਼ਾਮ ਨੂੰ ਗਊਆਂ ਛੱਡ ਦਿੰਦੇ ਨੇ, ਸਾਰੀ ਰਾਤ ਇੱਥੇ ਘੁੰਮਦੀਆਂ ਫਿਰੀ ਜਾਂਦੇ ਨੇ ਸੜਕਾਂ 'ਤੇ, ਬਹੁਤ ਐਕਸੀਡੈਂਟ ਉਹਨਾਂ ਦੇ ਕਰਕੇ ਹੀ ਹੁੰਦੇ ਨੇ। ਗਊਸ਼ਾਲਾ ਵਾਲੇ ਛੱਡਦੇ ਨੇ? ਗਊਸ਼ਾਲਾ ਵਾਲੇ ਛੱਡਦੇ ਨੇ, ਹੁਣ ਇੰਨੀਆਂ ਕਾਮਾਂ ਕਿੱਥੇ ਦੇ ਆਉਂਦੀਆਂ ਨੇ ਗਊਸ਼ਾਲਾ 'ਚ, ਹੋਣਗੀਆਂ ਇੰਨੀਆਂ ਕਾਮਾਂ, ਕੋਈ ਜ਼ਿੰਮੀਦਾਰ ਜਾਂ ਆਪਣੇ ਵਰਗਾ ਤਾਂ ਛੱਡਣ ਨਹੀਂ ਲੱਗਿਆ ਕੋਈ। ਗਊਸ਼ਾਲਾ ਤੋਂ ਹੀ ਛੱਡੀਆਂ ਜਾਂਦੀਆਂ, ਜੇ 50-100 ਗਾਂ ਇਕੱਠੀਆਂ ਹੁੰਦੀਆਂ ਨੇ ਤਾਂ ਗਊਸ਼ਾਲਾ ਦੀਆਂ ਛੱਡੀਆਂ ਹੋਣਗੀਆਂ, ਹੁਣ ਅਸੀਂ ਤਾਂ ਇਕੱਠੀਆਂ ਨਹੀਂ ਕਰਕੇ ਲਿਆਉਂਦੇ ਉਹਨਾਂ ਨੂੰ, ਉਹ ਗਾਂ ਗਊਸ਼ਾਲਿਆਂ ਦੀਆਂ ਹੀ ਹੁੰਦੀਆਂ ਨੇ, ਉਹ ਸ਼ਾਮ ਨੂੰ ਛੱਡ ਦਿੰਦੇ ਨੇ, ਸ਼ਾਮ ਨੂੰ ਆਪਣੀਆਂ ਵਿਚਾਰਿਆਂ ਖਾ ਪੀ ਕੇ ਕਿਤੇ ਸੜਕ ਦੇ ਗੱਬੇ ਬੈਠੀਆਂ, ਕੋਈ ਕਿਤੇ ਕੋਈ ਕਿਤੇ, ਸਾਰੀਆਂ ਗੱਡੀਆਂ ਦਾ ਨੁਕਸਾਨ ਹੁੰਦਾ, ਬਹੁਤ ਪਰੇਸ਼ਾਨੀ ਹੁੰਦੀ ਹੈ ਸਾਨੂੰ ਇਹਨਾਂ ਗੱਲਾਂ ਕਰਕੇ। ਅੱਛਾ, ਇਹ ਵੀ ਕਿਹਾ ਜਾਂਦਾ ਹੈ ਕਿ ਜਦੋਂ ਲੋੜ ਜ਼ਰੂਰਤ ਖਤਮ ਹੋ ਜਾਂਦੀ ਹੈ ਜਾਨਵਰ ਤੋਂ ਤਾਂ ਲੋਕ ਅਕਸਰ ਉਹਨਾਂ ਨੂੰ ਸੜਕਾਂ ਦੇ ਉੱਤੇ ਜਾਂ ਹੋਰ ਮੈਦਾਨੀ ਇਲਾਕਿਆਂ ਦੇ ਵਿੱਚ, ਪਹਾੜਾਂ ਦੇ ਵਿੱਚ ਛੱਡ ਦਿੰਦੇ ਨੇ, ਉਹ ਜਾ ਕੇ ਹੁਣ ਜਿਹੜੇ ਸ਼ਹਿਰਾਂ ਦੇ ਵੱਲ ਰੁੱਖ ਕਰਦੇ ਨੇ, ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਕਾਰਨ ਇਹ ਵੀ ਹੈਗਾ? ਬਿਲਕੁਲ ਇੱਦਾਂ ਹੈ, ਜਿਵੇਂ ਕੋਈ ਡੰਗਰ ਕਿਸੇ ਦਾ ਬੇਕਾਰ ਹੋ ਗਿਆ, ਉਹ ਕੀ ਕਰਦੇ ਨੇ ਆਪਣੇ ਇਲਾਕੇ 'ਚੋਂ ਆਪਣੇ ਘਰ ਤੋਂ ਕੱਢਦੇ ਨੇ ਅਤੇ ਦੂਸਰੇ ਇਲਾਕੇ 'ਚ ਛੱਡੇ ਆਉਂਦੇ ਨੇ ਜਾ ਕੇ ਵੀ ਸਾਡੇ ਘਰ ਵਾਪਸ ਨਾ ਜਾਵੇ। ਫਿਰ ਉਹ ਕੀ ਕਰਦਾ, ਦੂਜੇ ਇਲਾਕੇ ਵਾਲਾ ਉਹ ਚੱਕਦਾ ਦੂਸਰੀ ਸਾਈਡ ਛੱਡ ਆਉਂਦਾ, ਇੱਦਾਂ ਕਰਕੇ ਇੱਧਰ ਉੱਧਰ ਛੱਡੇ ਜਾਂਦੇ ਨੇ, ਪਰ ਇਹਨਾਂ ਦਾ ਪ੍ਰਬੰਧ ਕੋਈ ਨਹੀਂ ਹੈਗਾ। ਜੇ ਕਿਤੇ ਗਊਸ਼ਾਲਾ 'ਚ ਛੱਡ ਦਿੰਦੇ ਆ, ਉਹ ਵੀ ਸ਼ਾਮ ਨੂੰ ਡਾਂਗ ਮਾਰ ਕੇ ਕੱਢ ਦਿੰਦੇ ਨੇ ਬਾਹਰ, ਇੱਦਾਂ ਦਾ ਸਿਸਟਮ ਹੈਗਾ, ਜਾਣੀ ਕਿ ਕੋਈ ਇਹਨੂੰ ਦੇਖ ਰੇਖ ਵਾਲਾ ਕੋਈ ਨਹੀਂ ਹੈਗਾ ਇਹਨਾਂ ਨੂੰ, ਨਾਲੇ ਪਸ਼ੂ ਮਰਦੇ ਨੇ ਵਿਚਾਰੇ, ਨਾਲੇ ਸਾਡੀਆਂ ਗੱਡੀਆਂ ਟੁੱਟਦੀਆਂ ਨੇ। ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਸੋ ਇਹ ਡਰਾਈਵਰ ਸਨ, ਇਹਨਾਂ ਦੀਆਂ ਕਾਫੀ ਦਿੱਕਤਾਂ ਨੇ ਕਿਉਂਕਿ ਸੜਕਾਂ ਦੇ ਉੱਤੇ ਨਿੱਤ ਇਹਨਾਂ ਦੇ ਵੱਲੋਂ ਆਉਣਾ ਜਾਣਾ ਹੁੰਦਾ ਹੈ, ਲਗਾਤਾਰ ਸੜਕਾਂ ਦੇ ਉੱਤੇ ਆਪਣੇ ਰੁਜ਼ਗਾਰ ਦੇ ਤਹਿਤ ਇਹ ਸੜਕਾਂ ਦੇ ਉੱਤੇ ਆਉਣਾ ਜਾਣਾ ਕਰਦੇ ਨੇ, ਜਿਸ ਤਹਿਤ ਇਹਨਾਂ ਦੇ ਐਕਸੀਡੈਂਟ ਵੀ ਹੁੰਦੇ ਨੇ ਸੜਕਾਂ ਦੇ ਉੱਤੇ ਜਾਨਵਰਾਂ ਦੇ ਨਾਲ, ਕਈ ਵਾਰ ਦਿੱਕਤਾਂ ਵੀ ਸਾਹਮਣੇ ਆਉਂਦੀਆਂ ਨੇ। ਹਾਲਾਂਕਿ ਇਹਨਾਂ ਨੇ ਕਿਤੇ ਨਾ ਕਿਤੇ ਕਿਹਾ ਕਿ ਗਊਸ਼ਾਲਾ ਵਾਲੇ ਜਿਹੜੇ ਗਊਆਂ ਨੂੰ ਰਾਤ ਸਮੇਂ ਜਾਂ ਹੋਰ ਸਮੇਂ ਛੱਡ ਦਿੰਦੇ ਨੇ, ਉਸ ਤੋਂ ਬਾਅਦ ਇਹੋ ਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ। ਸੋ ਲਗਾਤਾਰ ਪੰਜਾਬ ਸਰਕਾਰ ਦੇ ਉੱਤੇ, ਕੇਂਦਰ ਸਰਕਾਰ ਦੇ ਉੱਤੇ ਜਿੰਨੀਆਂ ਵੀ ਨੀਤੀਆਂ ਬਣਾਉਣ ਦੇ ਦਾਅਵੇ ਕੀਤੇ ਜਾਂਦੇ ਨੇ ਉਹਨਾਂ ਨੂੰ ਲੈ ਕੇ ਵੀ ਸਵਾਲ ਚੁੱਕੇ ਨੇ। ਸੋ ਇੱਥੇ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ, ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਮੋਹਾਲੀ ਦੇ ਨਾਲ ਲੱਗਦੇ ਮਲੋਆ ਗਊਸ਼ਾਲਾ ਦੇ ਵਿੱਚ ਪੁੱਜੇ ਹੋਏ ਹਾਂ। ਹਾਲਾਂਕਿ ਇਸ ਤੋਂ ਪਹਿਲਾਂ ਡਰਾਈਵਰ ਵੀਰਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਹੈ ਕਿ ਕਿਤੇ ਨਾ ਕਿਤੇ ਗਊ
ਅਤੇ ਹਾਲਾਂਕਿ ਇਸ ਗਊਸ਼ਾਲਾ ਦੇ ਵਿੱਚ ਕਿਹਾ ਜਾ ਰਿਹਾ ਕਿ ਜਗ੍ਹਾ ਦੀ ਭਰਪੂਰ ਮਾਤਰਾ ਹੈ, ਸਰਕਾਰ ਦੇ ਵੱਲੋਂ ਪ੍ਰਬੰਧ ਪੁਖਤਾ ਕੀਤੇ ਹੋਏ ਨੇ। ਹਾਲਾਂਕਿ ਤੁਸੀਂ ਦੇਖ ਸਕਦੇ ਹੋ ਕਿ ਗਊਆਂ ਦੀ ਸਾਂਭ ਸੰਭਾਲ ਦੇ ਲਈ ਵੀ ਇੱਥੇ ਜਿਹੜੇ ਮੁਲਾਜ਼ਮ ਹੈਗੇ ਨੇ ਉਹ ਲੱਗੇ ਹੋਏ ਨੇ ਅਤੇ ਇੱਥੇ ਦੇਖ ਰੇਖ ਕਰ ਰਹੇ ਨੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕਿ ਕਿਸ ਤਰ੍ਹਾਂ ਦੇ ਪ੍ਰਬੰਧ ਹੈਗੇ ਨੇ ਇੱਥੇ ਗਊਸ਼ਾਲਾ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਤੁਹਾਡਾ? ਰਾਜੂ ਸਿੰਘ। ਅੱਛਾ, ਇੱਥੇ ਕਿਸ ਵਿਭਾਗ ਦੇ ਉੱਤੇ ਕੰਮ ਕਰਦੇ ਨੇ ਤੁਸੀਂ, ਕਿਸ ਤਰ੍ਹਾਂ ਸਾਂਭ ਸੰਭਾਲ ਕਰਦੇ ਹੈਗੇ ਗਊਆਂ ਦੀ? ਗਊਸ਼ਾਲਾ ਮੈਂ ਗਾਏ ਕੋ ਸਾਫ਼ ਸਫਾਈ ਕਰਾਉਣਾ, ਚਾਰਾ ਟੂੜੀ ਦੇਣਾ ਔਰ ਇਸਕਾ ਇਲਾਜ ਕਰਾਉਣਾ, ਮਤਲਬ ਸਾਰਾ ਚੀਜ਼ ਮੇਰੇ ਉੱਪਰ ਮੈਂ ਕਰਾਤਾ ਹੂੰ ਉਸਕੋ। ਅੱਛਾ, ਠੀਕ ਹੈ। ਜੇਕਰ ਅਸੀਂ ਗੱਲ ਕਰੀਏ ਕਿ ਕਿੰਨੀਆਂ ਗਊਆਂ ਇਸ ਗਊਸ਼ਾਲਾ ਦੇ ਵਿੱਚ ਜਾਂ ਜਾਨਵਰ ਅਵਾਰਾ ਜਿਹੜੇ ਹੈਗੇ ਨੇ ਉਹ ਆ ਸਕਦੇ ਨੇ, ਕਿਹੜੇ ਕਿਹੜੇ ਜਾਨਵਰ ਇੱਥੇ ਰੱਖੇ ਜਾਂਦੇ ਨੇ ਤੁਹਾਡੇ ਵੱਲੋਂ? ਇੱਧਰ ਤੋਂ ਗਾਏ ਔਰ ਬੈਲ ਹੀ ਹੈ। ਕਿੰਨੀ ਗਿਣਤੀ ਦੇ ਵਿੱਚ ਜਿਹੜੀ ਇੱਥੇ ਕਪੈਸਿਟੀ ਹੈਗੀ ਗਊਸ਼ਾਲਾ ਦੀ? ਇਹ ਕਪੈਸਿਟੀ 450-500 ਤੱਕ ਕੀ ਹੈ। 450-500 ਤੱਕ? ਹਾਂ। ਔਰ ਇਸਮੇ 530-35 ਗਾਏ ਹੈ। ਅਭੀ ਹੁਣ 530-35 ਗਾਏ ਤੁਸੀਂ ਰੱਖੀ ਹੋਈ ਹੈਗੀ ਇੱਥੇ, ਵਿੱਚੇ ਜਿਹੜੇ ਢੱਠੇ ਵੀ? ਠੀਕ ਹੈ। ਅੱਛਾ, 450-500 ਦੀ ਤੁਸੀਂ ਗਿਣਤੀ ਦੱਸ ਰਹੇ ਹੋ ਅਤੇ 35-35 ਜਿਹੜੇ ਇਹ ਵੱਧ ਰਹੇ ਨੇ, ਫਿਰ ਕਿਵੇਂ ਇਹਨਾਂ ਦਾ ਰਹਿਣਾ ਸਹਿਣਾ? 35 ਬੱਚੇ ਹੋਤੇ ਹੈ ਜਿਸਕੋ ਹਮ ਅਲੱਗ ਐਡਜਸਟ ਕਰ ਲੈਤੇ ਹੈ, ਕਹੀਂ ਕਾਫੀ ਜਗ੍ਹਾ ਹੈ ਮੇਰੇ ਪਾਸ, ਕਹੀਂ ਅਲੱਗ ਰੱਖ ਲੈਤੇ ਹੈ। ਅੱਛਾ, ਜਗ੍ਹਾ ਹੈਗੀ ਹੈ, ਖਾਲੀ ਜਗ੍ਹਾ ਕਾਫੀ ਹੈ। ਅੱਛਾ, ਇੱਥੇ ਜਿਹੜੀਆਂ ਗਊਆਂ ਤੁਹਾਡੇ ਵੱਲੋਂ ਰੱਖੀਆਂ ਜਾਂਦੀਆਂ, ਜਿਹੜੇ ਹੋਰ ਅਵਾਰਾ ਜਾਨਵਰ ਰੱਖੇ ਜਾਂਦੇ ਨੇ, ਉਹ ਗਊਸ਼ਾਲਾ ਦੇ ਵੱਲੋਂ ਬਾਹਰੋਂ ਫੜ ਕੇ ਲੈ ਜਾਂਦੇ ਨੇ ਜਾਂ ਫਿਰ ਕੋਈ ਹੋਰ ਤੁਹਾਨੂੰ? ਕਾਰਪੋਰੇਸ਼ਨ ਜੋ ਹੈ ਨਾ, ਉਹ ਗਾਏ ਲਾ ਕੇ ਯਹਾਂ ਪੇ ਜੋ ਦੇਗੀ ਵਹੀ ਗਾਏ ਯਹਾਂ ਆਤੀ ਹੈ, ਬਾਹਰ ਸੇ ਕੋਈ ਇਨ ਆਊਟ ਇਧਰ ਉਧਰ ਸੇ ਨਹੀਂ, ਹੋਰ ਕੋਈ ਨਹੀਂ ਦੇ ਸਕਦਾ? ਕੋਈ ਨਹੀਂ। ਅੱਛਾ, ਇਹ ਤੋਂ ਪਹਿਲਾਂ ਅਸੀਂ ਡਰਾਈਵਰ ਵੀਰਾਂ ਦੇ ਨਾਲ ਗੱਲਬਾਤ ਕੀਤੀ ਹੈ, ਡਰਾਈਵਰਾਂ ਦਾ ਇਹ ਇਲਜ਼ਾਮ ਹੈਗਾ ਕਿ ਗਊਸ਼ਾਲਾ ਵਾਲੇ ਰਾਤ ਨੂੰ ਗਾਵਾਂ ਛੱਡ ਦਿੰਦੇ ਨੇ ਅਤੇ ਜਦੋਂ ਸਵੇਰ ਹੁੰਦੀ ਹੈ ਤਾਂ ਉਹ ਫਿਰ ਇਕੱਠੀਆਂ ਕਰਕੇ ਲੈ ਜਾਂਦੇ ਨੇ। ਇਹ ਕਿਹਾ ਜਾ ਰਿਹਾ ਕਿ ਤੁਹਾਡੇ ਵੱਲੋਂ ਗਊਆਂ ਛੱਡੀਆਂ ਜਾਂਦੀਆਂ ਨੇ ਰਾਤ ਵੇਲੇ ਚਾਰਾ ਬਚਾਉਣ ਦੇ ਲਈ? ਇਹ ਡਰਾਈਵਰ ਕੋ ਕੁਛ ਪਤਾ ਨਹੀਂ ਹੈ, ਓਵਰ ਕੰਫੀਡੈਂਸ ਵੀ ਨਹੀਂ ਹੈ। ਗਊਸ਼ਾਲਾ ਸੇ ਗਾਏ ਜਬ ਨਿਕਲੇਗੀ ਤੋ ਉਹ ਅੰਦਰ ਨਹੀਂ ਆਏਗੀ ਫਿਰ ਪਕੜ ਕੇ। 500 ਗਾਏ ਹੈ, ਗਿਣਤੀ ਮੈਂ ਸਾਰਾ ਰਿਕਾਰਡ ਮੈਂ ਹੈ, ਇੱਕ ਇੱਕ ਗਾਏ ਕਾ ਇਨ ਆਊਟ ਹੈ, ਕਿਤਨਾ ਦੇਤ ਹੈ, ਕਿਤਨਾ ਜਨਮ ਹੈ, ਹਰ ਚੀਜ਼ ਕਾ ਰਿਕਾਰਡ ਮੈਂ ਹੈ। ਔਰ ਉਹ ਡਰਾਈਵਰ ਡਰਾਈਵਰ ਕੋ ਤਾਂ ਮੈਂ ਜਾਣਤਾ ਨਹੀਂ ਕੌਣ ਡਰਾਈਵਰ ਹੈ, ਬੀਰਵਾਨ ਜੀ ਕੌਣ ਹੈ। ਅੱਛਾ, ਜੇਕਰ ਗੱਲ ਕਰੀਏ ਕਿ ਇੱਥੇ ਪ੍ਰਬੰਧ ਲਈ, ਕਿਉਂਕਿ ਸਾਂਭ ਸੰਭਾਲ ਦੇ ਲਈ ਪੈਸਿਆਂ ਦਾ ਵੀ ਖਰਚ ਹੋਣਾ ਹੈਗਾ, ਉਹ ਕਿੱਥੋਂ ਆਉਂਦਾ ਹੈਗਾ ਫਿਰ? ਉਹ ਹਮਾਰੇ ਸਿਟੀ ਸਾਇੰਸ ਸਮਾਜ ਸੈਕਟਰ 29A ਸਾਈਂ ਬਾਬਾ ਮੰਦਿਰ ਹੈ, ਉਨਕੇ ਚੈਰੀਬਿਲਟੀ ਮੈਂ ਚਲਤਾ ਹੈ। ਅੱਛਾ, ਲੋਕ ਵੀ ਮਦਦ ਕਰਦੇ ਨੇ ਫਿਰ? ਹਾਂ, ਲੋਕ ਹੀ ਮਦਦ ਕਰਦੇ। ਅੱਛਾ, ਫਿਰ ਸਾਂਭ ਸੰਭਾਲ ਦੇ ਲਈ ਜਾਂ ਫਿਰ ਜਿਹੜੀਆਂ ਗਾਵਾਂ ਦੁੱਧ ਦਿੰਦੀਆਂ ਹੈਗੀਆਂ ਨੇ, ਉਹਦਾ ਜੋ ਦੁੱਧ ਹੁੰਦਾ ਹੈ ਜਾਂ ਜੋ ਨਿਕਲਦਾ ਹੈ ਸਮਾਨ ਵਗੈਰਾ, ਉਹਦਾ ਫਿਰ ਉਹਦੀ ਵਰਤੋਂ ਕਿੱਥੇ ਕਰਦੇ? ਆਮਦਨ ਦੀ ਵਰਤੋਂ? ਆਮਦਨੀ ਦਾ ਕੋਈ ਸਰੋਤ ਉਹ ਨਹੀਂ ਹੈ, ਇਸਮੇ ਦੁੱਧ ਵੀ ਕੋਈ ਜ਼ਿਆਦਾ ਨਹੀਂ ਹੈ। ਦੁੱਧ ਆਪਕੋ ਜੈਸੇ ਬਤਾਇਆ ਕਿ ਆਪਣੇ ਕੰਮ ਕੇ ਮਤਲਬ ਸਟਾਫ ਮੈਂ ਹੀ ਲੱਗ ਜਾਤਾ ਹੈ ਜਿਤਨਾ, ਔਰ ਇਨਕਮ ਕਾ। ਸਟਾਫ ਦੇ ਵਿੱਚ ਕਿੰਨੇ ਬੰਦੇ ਨੇ? 30 ਬੰਦੇ। 30 ਬੰਦੇ ਜਿਹੜੀਆਂ 535 ਜਾਂ 30 ਗਾਵਾਂ ਤੁਸੀਂ ਦੱਸ ਰਹੇ ਹੈਗੇ ਆ ਜਾਂ ਹੋਰ ਜਾਨਵਰ ਵੀ ਇਹਦੇ ਵਿੱਚ ਹੈਗੇ ਆ, ਉਹਨਾਂ ਦੀ ਸਾਂਭ ਸੰਭਾਲ ਲਈ ਬਹੁਤ ਆ? ਬਹੁਤ। ਅੱਛਾ, ਫਿਰ ਜੇਕਰ ਗੱਲ ਕਰੀਏ ਤਾਂ ਇਹ ਵੀ ਕਿਹਾ ਜਾ ਰਿਹਾ ਕਿ ਗਊਸ਼ਾਲਾ ਦੇ ਵਿੱਚ ਪ੍ਰਬੰਧ ਮੁਕੰਮਲ ਨਹੀਂ ਹੁੰਦੇ, ਗਊਆਂ ਨੂੰ ਖਾਣ ਪੀਣ ਦੇ ਲਈ ਪੁਖਤਾ ਪ੍ਰਬੰਧ ਨਹੀਂ ਕੀਤੇ ਜਾਂਦੇ, ਇੱਕ ਟਾਈਮ ਦਾ ਦਿੰਦੇ ਨੇ ਦੂਜੇ ਟਾਈਮ ਦਾ ਦਿੰਦੇ ਨਹੀਂ ਹੈਗੇ, ਇਹ ਤੁਹਾਡੇ ਇੱਥੇ ਕਿਸ ਤਰ੍ਹਾਂ ਦੇ ਪ੍ਰਬੰਧ ਹੈਗੇ? ਨਹੀਂ, ਮੇਰੇ ਇੱਧਰ ਤੋਂ ਗਾਏ ਕੋ ਪ੍ਰੋਪਰ ਮਿਲ ਰਿਹਾ ਖਾਣਾ, ਸੁਬਹਾ ਸ਼ਾਮ ਜਬ ਖਾਲੀ ਹੁਆ ਉਸਕਾ ਖੁੱਲੀ ਤਬ ਮਿਲਤਾ ਹੈ, ਮਤਲਬ ਮੇਰੇ ਯਹਾਂ ਤੋਂ ਪ੍ਰੋਪਰ ਹੈ। ਮੈਂ ਦੇਖ ਰਿਹਾ ਵੀ ਖੁੱਲੀਆਂ ਹੀ ਇੱਦਾਂ ਗਾਵਾਂ ਹੈਗੀਆਂ, ਆਪਸ ਦੇ ਵਿੱਚ ਭਿੜ ਵੀ ਪੈਂਦੀਆਂ ਹੋਣਗੀਆਂ, ਫਿਰ ਕਿਸ ਤਰ੍ਹਾਂ ਸਾਂਭ ਸੰਭਾਲ ਕਰਦੇ ਹੈਗੇ? ਉਹ ਤਾਂ ਨਹੀਂ ਭੀੜਤੀ ਹੈ, ਜਬ ਭੀੜ ਜਾਤੀ ਹੈ ਤੋ ਹਮ ਰਾਊਂਡ ਪੇ ਹੀ ਰਹਤੇ, ਉਹ ਤਾਂ ਹਮ ਦੇਖਣੇ ਕੇ ਲੀਏ ਹੀ ਹੈ। ਹਾਂ ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਸੋ ਇਹਨਾਂ ਦੇ ਨਾਲ ਗੱਲ ਕੀਤੀ ਹੈ, ਹਾਲਾਂਕਿ ਇਹਨਾਂ ਦਾ ਇਹ ਕਹਿਣਾ ਹੈਗਾ ਕਿ ਗਊਆਂ ਦੀ ਸਾਂਭ ਸੰਭਾਲ ਦੇ ਲਈ ਪ੍ਰਸ਼ਾਸਨ ਜਾਂ ਸਰਕਾਰ ਦੇ ਵੱਲੋਂ ਪ੍ਰਬੰਧ ਤਾਂ ਪੁਖਤਾ ਹੈਗੇ ਨੇ, ਪਰ ਸਵਾਲ ਲਗਾਤਾਰ ਲੋਕਾਂ ਦੇ ਵੱਲੋਂ ਚੁੱਕੇ ਗਏ ਸਨ ਕਿਉਂਕਿ ਗਊਆਂ ਜਿਹੜੀਆਂ ਕਿਹਾ ਜਾ ਰਿਹਾ ਸੀ ਕਿ ਗਊਸ਼ਾਲਾ ਦੇ ਵਿੱਚੋਂ ਛੱਡ ਕੇ ਰਾਤ ਸਮੇਂ ਛੱਡ ਦਿੱਤੀਆਂ ਜਾਂਦੀਆਂ ਨੇ, ਸਵੇਰ ਨੂੰ ਫਿਰ ਲੈ ਜਾ ਵਾਪਸ ਲਿਆਂਦੀਆਂ ਜਾਂਦੀਆਂ ਨੇ, ਪਰ ਸਵਾਲ ਉਠਾਏ ਜਾਂਦੇ ਰਹੇ ਨੇ। ਹਾਲਾਂਕਿ ਜਿੰਨੀਆਂ ਗਾਵਾਂ ਇੱਥੇ ਹੈਗੀਆਂ ਨੇ ਇਹ ਤੋਂ ਦੁੱਗਣੀ ਜਾਂ ਤਿੱਗਣੀ ਗਿਣਤੀ ਦੇ ਵਿੱਚ ਤੁਸੀਂ ਸੜਕਾਂ ਦੇ ਉੱਤੇ ਦੇਖ ਸਕਦੇ ਆ, ਕਿਤਨਾ ਕਿਤੇ ਇਹ ਵੀ ਇੱਕ ਵੱਡਾ ਕਾਰਨ। ਇਹਨਾਂ ਤੋਂ ਪੁੱਛ ਲੈਂਦੇ ਕਿ ਜਿਹੜੀਆਂ ਗਾਵਾਂ ਇੱਥੇ ਹੈਗੀਆਂ ਨੇ ਇਹ ਤੋਂ ਜ਼ਿਆਦਾ ਗਾਵਾਂ ਤਾਂ ਸੜਕਾਂ ਦੇ ਉੱਤੇ ਘੁੰਮਦੀਆਂ ਹੁੰਦੀਆਂ ਨੇ, ਤੁਸੀਂ ਕਦੀ ਗੱਲ ਨਹੀਂ ਕੀਤੀ ਕਿ ਇਹ ਤੋਂ ਜ਼ਿਆਦਾ ਗਾਵਾਂ ਸੜਕਾਂ ਦੇ ਉੱਤੇ ਹੈਗੀਆਂ ਨੇ? ਕਿਉਂਕਿ ਐਕਸੀਡੈਂਟ ਦਾ ਕਾਰਨ ਵੀ ਬਣਦੀਆਂ ਨੇ, ਕਈ ਢੱਠੇ ਹੈਗੇ ਨੇ ਉਹ ਲੋਕਾਂ ਨੂੰ ਮਾਰ ਦਿੰਦੇ ਨੇ, ਕਿਤੇ ਨਾ ਕਿਤੇ ਤੁਸੀਂ ਜਾਂ ਕਾਰਪੋਰੇਸ਼ਨ ਦੇ ਨਾਲ ਗੱਲਬਾਤ ਕੀਤੀ ਹੋਵੇ ਵੀ ਇਸ ਰੋਡ ਦੇ ਉੱਤੇ ਗਾਵਾਂ ਫਿਰਦੀਆਂ ਨੇ, ਉਹਨਾਂ ਨੂੰ ਫੜ ਕੇ ਫਿਰ ਗਊਸ਼ਾਲਾ ਦੇ ਵਿੱਚ ਲਿਆਂਦਾ ਜਾਵੇ? ਨਹੀਂ, ਕਾਰਪੋਰੇਸ਼ਨ ਤੋਂ ਗਾਏ ਉਨਕਾ ਵੀ ਗਾੜੀ ਦੇਖਦਾ ਹੀ ਰਹਤਾ, ਉਹ ਐਨੀ ਟਾਈਮ ਪਕੜਨੇ। ਤੁਸੀਂ ਵੀ ਦੇਖਦੇ ਹੋਗੇ? ਹਾਂ ਹਾਂ ਦੇਖਦਾ। ਪਰ ਕਦੀ ਗੱਲ ਨਹੀਂ ਕੀਤੀ?
नहीं मैंने बताया तो वो बोलता मैं तो पकड़ता ही रहता हूँ गाय और रो लोग छोड़ दे रहे हैं, फिर वो बढ़ता जा रहा है। अब कहाँ से आ रहा है, बाहर से आ रहा है, कहाँ से आ रहा है, वो तो कॉरपोरेशन की मैटर है जी। बहुत बहुत धन्यवाद साढ़े नाल गलबात करने के लिए। सो इन्हां नाल गलबात की है, कितना कितने गऊशाला के प्रबंध तुहानू दिखाए ने, हालांकि प्रबंध कितना कितने मुकम्मल भी है, पर बावजूद इसके आखिर क्यों इन्नी वड्डी गिणती गावां जां होर आवारा जानवर सड़कां दे उत्ते घूम रहे ने, जो लोगों की जिंदगी दे लई एक वड्डा खतरा बनिया होया। सो इत्थे रुकदे हां, एक छोटे जे ब्रेक दे लई, मिलदे हां ब्रेक तो बाद। मोहाली के पिंड चांपुर पुजे हुए हैं, तो इत्थे कुछ किसान ते पिंड वासी मौजूद ने। उन्हां तों जानदे हां कि जदों आवारा जानवर उन्हां दीआं फसलां दा नुकसान करदे ने तां फिर किस तरह बचा करदे ने, ते नाल दी नाल कल्ला फसलों का नुकसान नहीं हुंदा, इत्थे जिंदगी का नुकसान भी हुंदा है। सड़कों तो बाद ये आवारा जानवर पिंडां दे विच दाखल हुंदे ने, पिंडां दे लोग आवारा जानवरों का शिकार हुंदे ने, फसलों का नुकसान हुंदा है। लोग मौजूद ने, जानते हैं कि हल की है। सत श्री अकाल जी। सत श्री अकाल। की नाम है तुहाडा? जसपाल सिंह जी। जसपाल जी, जिवें खेती करते हैं फसलों का नुकसान करते हैं आवारा जानवर, तुहानू लगता कि सरकार इस पासे संजीदा हैगी है, रोक रही है? सरकार तो बिल्कुल नहीं ध्यान दे रही इस पासे। जे सरकार ध्यान दे, ये जो नुकसान हो रहा है रुक सकता है। जो सारा टैक्स लेंदी गवर्नमेंट गऊ दे खातर करते हैं, ये कहें असी ना मतलब रखने खातर गऊशाला बनाई भी है, तो इन्हों काबू क्यों नहीं करते हैं? आ मुंडे भी सट्टा मारियां पी खे च जाने, उत्थे साड़ा बुरा हाल है। फसल लह दी करते दीपना पाते पिछे, सू कख बढ़ने भी अखे करे इन्होंने। अच्छा, फिर बचा किदे करते फिर? क्योंकि बचा हूँ सुन लो, अभी कुटते भी हैं, डंडे भी मारते हैं, बाजी बाजे कला तो कला बंदा हो तो उत्ते ही करते हैं, पांच चार बंदे होंगे तो उन्होंने कढ़ूंगे खेत चों। तुहानू लगता कि इन्नी वड्डी गिणती विच जानवर अज इत्थे आवारा जानवरों की गिणती वधदी जा रही है, कि कल्ले पंजाब दे इन्ने जानवर हो नहीं सकते, दूजे सूबियां तो भी छड़े जा रहे हैं पंजाब दे विच? हाँ जी हाँ बिल्कुल, पंजाब च तो पहला है भी नहीं जी, इन्ने बाहरों लैन लैन के छड़दे जी। सड़कों के उत्ते भी नित एक्सीडेंट होंगे ने, कोई किसी की मौत हो जाती है, कोई फटड़ हो जाता है, आपस के भी भिड़ जाते हैं, एक एक जानवर दूजे को मार देते हैं। ये तो देखो जो आपस तो भिड़ते जो भिड़ते हैं, उह च बाजी बार यहाँ काम होंगे जी, कहना सड़क पर जा रहे भिड़ते हैं, कोई बीच वैक वाला फस गया उन्होंने मार देना, इन्हें एक देखते कितने टक्कर मार लगे थोड़ी देखना इन्हें कितने। अच्छा, जिवें खेतों के दाखिल होंगे फसलों का नुकसान करते, फिर बचा किवें करते अपनी फसलों का? बचा तो बरे अस तो कट्ठे हो गए जाऊंगे पांच चार आदमी, तो इन्होंने बाहर कढ़ा है, बाले उच्चे बाले हैं, दिपड़ पाते हैं बहुत। अच्छा, सरकार कहती है कि गऊशाला बना दी, होर प्रबंध कर दते, वारा जानवरों के नजिठिया जा रहा, तो लगता कि सरकार कोई नीति इस पास बना रही है? नहीं नहीं बिल्कुल जी बिल्कुल, ये तो एवं कह दी गल जे इन्ना कहीं करते हो हाल ना हो। मुताबिक हल की है? मेरे मुताबिक तो या तो इन्होंने कट्ठे करके पाकिस्तान पजा दे सारे, फिर तो माड़ा मोटा बचाओ हो सकता है, नहीं तो इन्होंने भी मरे रहे हैं मार देने जी। बहुत बहुत धन्यवाद साढ़े नाल गलबात करने के लिए। जानवर लोगों की जिंदगी के लिए भी एक मुश्किल बने हुए ने, कारण की मानते हो कि हल की किस तरह हल होना चाहिए जानवरों का, जो आवारा जानवर फिर रहे हैं? हल तो देखो जी इस तरह है, जब गवर्नमेंट साढ़े असी जो बिजली के बिल भरा उन्होंने गऊ टैक्स ले रही है ना सातों, तो वह टैक्स का इस्तेमाल गऊं पर क्यों नहीं करते? इन्हों कट्ठे करके इन्होंने जानवरों जो गऊशाला बनाई भी उत्थे गवर्नमेंट ने इन्हों बंद करना चाहिए रखना चाहिए, इन्हों वास्त है सारा जो भी प्रो दैड़ दूड़ या कख कंडा है सारा उत्थे पहुँचाना चाहिए। ये आवारा सान है जेडे अपना गाय है सान है, सान तो दिपड़ भी पाए एक दिन कार का टक्कर मार के जी कार थल देनी दी। अच्छा, खेतों के भी फसल का नुकसान करते हैं? खेतों करते हैं जी, एक जना तो क्ढे नहीं सकता जी, सानू नरोए बहुत है जी, साढ़े नाल इधर चंडीगढ़ नाल है जी, चंडीगढ़ नाल होने करके जेड़े कूड़े पर आते हैं जी सान चंडीगढ़ से आते, सारे साढ़े साढ़े इधर खेतों बढ़ जाते जी, आने फिर काफ़ी नुकसान होंगे हो जी। हाँ नुकसान तो काफ़ी होंगे। हल की है की मांग करते हो कि किस तरह सरकार इन्हों काबू करे, या किस तरह थोड़े मुताबिक काबू किया जा सकता है? काबू तो जी हूँ जब टैक्स ले रही है गवर्नमेंट उसका इस्तेमाल करे, काबू करे इन्हों सारे जिमीदारा का, आया जोड़े वहीकल जा रहे हैं उन्होंने नुकसान क्यों आ रहा हो रहा, मौतें भी हो रही, एक्सीडेंट हो गए। हाँ जी, जब सारे पंजाब तो आल इंडिया वा तो टैक्स ले रही है गऊ, गऊ टैक्स ले रही है गवर्नमेंट, तो उन्होंने जो टैक्स ले रही है उन्होंने इस्तेमाल कर रहा है वह पैसे का जी। बिल्कुल हल है जी जी, शुक्रिया। सत श्रीकाल जी। सत की नाम है? तिलकराज। तिलकराज जी, जिमें पिंड किया जाता है कि आवारा जानवर हर थान हर चौराहे खड़ा है, कोई बच्चा जा रहा है, कोई बुजुर्ग जा रहा है, कोई माता जा रही है,
दहशत फैली हुई है, तो लगता है कितना कितने सरकार इन्हों के उत्ते कोई नीति बना के नत्थ पानी चाहिए? नत्थ पाने से भी कुछ नहीं मिलना है इन्हों या गौशाला च रखन, होर कुछ यदा हल नहीं है, बन के गौशाला च रख लो उत्थे ही सेवा कर इन्हों की तद ही हो सकता, होर कोई हल नहीं है। अच्छा, इल्ज़ाम ये भी है कि पिंडा वाले जोड़े गऊं होंदिया ने उन्होंने जो उन्होंने जो जरूरत मुक जाती है वो बेकार हो जाए ने, तो उन्होंने खुले छड़ दिता जाता, सड़कों के उत्ते छड़ दिता जाता, यह भी इल्ज़ाम है। देखो असी ये गल बार किसी को असी देखा है नहीं, असी कह नहीं सकते, ये भी तो है ना भी आदियाँ कितों ने, यह तो असं कहने भी बॉडर तो भी आ सकियाँ, इतों भी है, ये असं नहीं कह सकते भी एक कितों आ रहे, कोई किसी को असी देखिया नहीं छड़ते, जो असी देखिए तो असं उन्होंने उस वेल फड़ के लै जा भाई, असी देखिया नहीं असं किसी कि कह दी। पर जिम्मेवार कौन है फिर आदि कितों? जिम्मेवार तो हूँ सरकार को देखना चाहिए भी किधरों आ रही है, क्या है क्या नहीं। जी बहुत बहुत धन्यवाद। सो लोगों के नाल गलबात की है, कितना कितने सवाल उठाए ने कि प्रशासन या सरकार सिर्फ तो सिर्फ दावे कर दियां ने, पर इन्हां आवारा जानवरों नूं नत्थ पाउण दे लई किसी प्रकार की नीति नहीं बनाई गई, हालांकि गऊ सैस के नाँ के उत्ते चंगा पैसा अपने खजाने दे नाल खजाने दे विच भरता ले जांदे ने, पर वो पैसा जो गऊआं दे नाँ के उत्ते आवारा जानवरों के उत्ते नाँ के उत्ते इकट्ठा किया जाता है, वो उन्हां दे नाँ के उत्ते किते भी लगाया नहीं जाता। आवारा जानवर सड़कों के उत्ते खेतों के उत्ते जां फिर गलियां मोहल्लियां दे चौराहियां दे विच आम देखे जाते हैं, जो जिंदगी दे लई इक वड्डा खतरा बने हुए ने, खतरा ही नहीं खतरा हैगे ने, क्योंकि बहुत सारियां मौतां भी हो रही ने, एक्सीडेंट होंदे ने, राह जांदे कोई गऊ जां कोई ढट्ठा किसी नूं ढा लैंदा है, उस तों बाद उसकी मौत हो जाती है। इन्हां मौतों के लिए जिम्मेवार कौन है? वो सरकार जो सैस लैके कितें वरतदी भी नहीं, जां वो लोग जो अपनी जरूरत पूरी होण तों बाद इन्हां गऊआं नूं इन्हां आवारा जानवरों नूं आवारा छड़ दिंदे ने, जो आम लोगों के लिए आम लोगों की जिंदगी के लिए एक वड्डा खतरा बने हुए हैं। सो अज के पंजाब बोलदा दे विच बस इन्ना ही, इस दे नाल ही मैनूं अमनदीप सिंह नूं दिओ जी आग्या, धन्यवाद।